الله الرحمن الرحیم. علماء کرام، معزز حاضرین، سامعین، منتظمین، مبارکباد کے مستحق نے جنہوں نے محبت رسول دے وچ اتنا خوبصورت اہتمام کیتا، اللہ تعالیٰ دا شکر ہے کہ جس دی توفیق نال اور نگاہ رسول اللہ صلی اللہ علیہ وسلم دے نال اس محبت پر ہی محفل جیسی سارے حاضر اور شریک ہیں. یاد رکھو، جیڑا دعویٰ ایمان محبت تو بغیر ہے وہ ایمان ہی نہیں ہے. اور وہ عقیدہ جیڑا محبت تو بغیر ہے وہ اسلام نال تعلق ہی کوئی نہیں. عقیدے تو بہکان واسطے یہ تاثر دین دی کوشش کیتی جاندی ہے کہ جڑی محبت دی گلا کردے نے نا عشق رسول دی، یہ اپنے ذوق دی تسکین واسطے کردے نے، جے ایدہ شریعت کوئی اصل دی بنیاد نہیں ہے. یہ میلاد پاک دا اہتمام کرنا، صلاۃ و سلام پڑھنا، یہ محبت رسول دے مظاہر وچوں ایک مظہر ہے. یہ کہہ کے رد کر دیندے نے کہ یہ تے شخصیت پرستی ہے، یہ شریعت نال تعلق نہیں. اج میں تانوں شریعت دا چہرہ دسنا چاہنا کہ محبت ہے کی. محبت دے 400 معنی نے. کنے معنی نے؟ لیکن میں تانوں تھوڑے جے دساں گا. محبت دا معنی ہے دوستی. جنوں محبت نصیب ہو جاندی ہے اودے دل نوں روشنی مل جاندی ہے. دوسرا ایدا من ہے کہ چمٹ جانا، محبوب نال انج چمٹ جائے کہ دنیا چھڑان دی ہٹان دی کوشش کرے وہ ہٹ نہ سکے. اور ایک انو کہندے نے حب، حب کہندے نے کناں دیاں والیاں کہ کن چیرے جان گے لیکن جدا نہیں ہون گیاں. ایک حب دا مطلب ہے پانی دا بھریا ہویا جگ جدے وچ باہروں قطرہ نہیں پانی دا آ سکدا، تے جدوں دل دا جگ محبت نال بھر جائے اُدھے وچ پھر غیر دا دھیان نہیں آ سکدا. تے جڑا مومن ہے نا اُدھے دل وچ جدوں اُدھا دل دا جگ بھر جائے، چونکہ اُدھے دل وچ یا محبت اللہ دی ہے یا رسول اللہ دی محبت ہے، جدوں اُدھا دل دا جگ بھر جائے اس محبت دے نال، سرکار دی محبت دے نال، غیر دا آنا تے بڑی دور دی گل ہے، چاہتی بھی نہیں اگلے پان دے. وہ ہر وقت سرکار دے دیدار وچ تے خدا تعالیٰ دے انتظار وچ. یہ نہیں محبت دے معنی. سمجھ آئی دے کچھ؟ ہن میں تانوں عقیدہ سمجھ آ جائے گا کہ جڑی ہے نا محبت، پہلے بندہ نہیں کردا محبت، پہلے اللہ کردا ہے. اے وار پہل اللہ دی، اللہ پہلے بندے نال محبت کردا ہے، پھر اودے رد عمل چ بندہ اللہ نال محبت کردا ہے. علماء کرام دسدے نے تانوں فسوف یاتی اللہ بقوم یحبونه ویحبونه، یعنی پہلے اللہ بندے نال محبت کردا ہے. پھر ہن حدیث پاک ایک سن لو، اور وہ حدیث شریف سے حاصلتا دی مسلم شریف دی ہے کہ جدو اللہ تعالیٰ کسی بندے نال محبت فرماندا ہے تے پہلے جبرائیل علیہ السلام نو بلا کے فرماندا ہے کہ جبرائیل فلا شخص نال مینوں بڑی محبت تھی، جا تو بھی کر کے آ. تے جبرائیل جا کے محبت کر کے حاضر ہوندے نے، یا اللہ میں محبت کر کے آیا. فرمایا انہیں انج کر، سارے فرشتیاں اعلان کر دے، لوکی محبت نو چھپاندے نے اللہ ظاہر کرے.
ਫਰਿਸ਼ਤੇ ਸਾਰੇ ਮੁਹੱਬਤ ਕਰਕੇ ਆਉਂਦੇ ਨੇ, ਜਦੋਂ ਕਰਕੇ ਆਉਂਦੇ ਨੇ ਫਿਰ ਫਰਿਸ਼ਤੇ ਅਰਜ਼ ਕਰਦੇ ਨੇ ਯਾ ਮੌਲਾ ਅਸੀਂ ਤੇਰੇ ਉਸ ਪਿਆਰੇ ਨਾਲ ਮੁਹੱਬਤ ਕਰਕੇ ਆਏ ਹਾਂ, ਸਾਡੇ ਵਾਸਤੇ ਕੀ ਹੁਕਮ ਹੈ? ਅੱਲਾਹ ਤਾਲਾ ਫਰਮਾਉਂਦੇ ਨੇ ਹੁਣ ਫਰਿਸ਼ਤੇ ਇੰਝ ਕਰੋ ਜ਼ਮੀਨ 'ਤੇ ਫਿਰ ਦੁਬਾਰਾ ਜਾਓ ਔਰ ਸਾਫ਼ ਸਾਫ਼ ਦਿਲ ਜਿਹੜੇ ਨੇ ਉਹ ਤਲਾਸ਼ ਕਰੋ, ਉਹਨਾਂ ਦਿਲਾਂ 'ਚ ਇਹ ਮੁਹੱਬਤ ਮੁਸਤਫਾ ਅਤੇ ਮੁਹੱਬਤ ਔਲੀਆ ਰੱਖ ਕੇ ਆਓ। ਮੇਰੇ ਇਸ ਵਲੀ ਦੀ ਮੁਹੱਬਤ ਉਹਦੇ, ਮੇਰੇ ਇਸ ਪਿਆਰੇ ਦੀ ਮੁਹੱਬਤ ਉਹਦੇ ਦਿਲ ਵਿੱਚ ਰੱਖ ਕੇ ਆਓ। ਗੰਦੇ ਭਾਂਡੇ ਵਿੱਚ ਜਿਵੇਂ ਦੁੱਧ ਨਹੀਂ ਰੱਖਿਆ ਜਾ ਸਕਦਾ, ਗੰਦੇ ਦਿਲ ਵਿੱਚ ਵੀ ਮੁਹੱਬਤ ਮੁਸਤਫਾ ਨਹੀਂ ਰੱਖੇ ਜਾਂਦੇ, ਠੀਕ ਹੈ? ਇਹ ਅੱਲਾਹ ਤਾਲਾ ਦੇ ਕਾਨੂੰਨ ਹੈ, ਇੱਕ ਅਸੂਲ ਹੈ। ਉਹ ਮੁਹੱਬਤ ਗੰਦੇ ਦਿਲਾਂ ਵਿੱਚ ਨਹੀਂ। ਅਤੇ ਜਿਹੜੇ ਲੋਕ ਇਸ ਮੁਹੱਬਤ ਨੂੰ ਚਿੜਦੇ ਨੇ ਜਾਂ ਜਿਨ੍ਹਾਂ ਨੂੰ ਤਕਲੀਫ ਹੁੰਦੀ ਹੈ, ਲੜਦੇ ਨੇ, ਭਿੜਦੇ ਨੇ, ਉਹਨਾਂ ਦੇ ਦਿਲ ਚੁੱਕ ਸਾਫ਼ ਨਹੀਂ ਹੁੰਦੇ, ਫਰਿਸ਼ਤਿਆਂ ਨੇ ਚੁਣੇ ਨਹੀਂ ਹੁੰਦੇ, ਇਸ ਵਾਸਤੇ ਉਹ ਲੜਨਾ ਹੀ ਆਉਣਾ ਨੇ, ਭਿੜਨਾ ਹੀ ਆਉਣਾ ਨੇ, ਚਿੜਨਾ ਹੀ ਆਉਣਾ ਨੇ। ਹਾਂਜੀ, ਤੁਸੀਂ ਖੁਸ਼ਨਸੀਬ ਹੋ ਖੁਦਾ ਦੀ ਕਸਮ ਕਿ ਤੁਹਾਡੇ ਦਿਲ ਸਾਫ਼ ਸਨ, ਤੁਹਾਡੇ ਦਿਲ ਪਾਕ ਸਨ, ਅੱਲਾਹ ਨੇ ਫਰਿਸ਼ਤਿਆਂ ਦੇ ਜ਼ਰੀਏ ਨਾਲ ਤੁਹਾਡੇ ਦਿਲਾਂ 'ਚ ਮੁਹੱਬਤ ਮੁਸਤਫਾ ਔਰ ਮੁਹੱਬਤ ਔਲੀਆ ਰੱਖ ਕੇ ਇੱਥੇ ਬਿਠਾ ਦਿੱਤਾ। ਮੈਂ ਮੌਜੂਦ ਮੁਹੱਬਤ ਵਾਲਾ ਹੀ ਦੱਸਣਾ ਚਾਹੁੰਦਾ ਸਾਂ। ਇੱਕ ਮੁਹੱਬਤ ਵਿੱਚ ਹੋਰ ਆ ਗਈ, ਹਜ਼ਰਤ ਜ਼ਹਰਾ, ਫਾਤਿਮਾ ਤੋ ਜ਼ਹਰਾ। ਹਾਂਜੀ, ਤਾਂ ਬੂਹਾ ਮੱਲਿਆ। ਹੁਣ ਮੈਨੂੰ ਗੱਲ ਕਰਨੀ ਪੈ ਗਈ ਅਤੇ ਗੱਲ ਮੈਂ ਨਹੀਂ ਕਰਨ ਲੱਗਾ, ਮੇਰਾ ਖੁਦਾ ਫਰਮਾ ਰਿਹਾ। ਮੈਂ ਹੁਣ ਸ਼ਾਨ ਜ਼ਹਰਾ ਦੱਸਣ ਲੱਗਾ, ਬਜ਼ੁਬਾਨ ਖੁਦਾ, ਬਕਲਾਮ ਖੁਦਾ। ਇਹ ਜਿਹੜਾ ਕਲਾਮ ਅੱਲਾ ਨਾ, ਇਹ ਖਿਤਾਬ ਅੱਲਾ ਵੀ ਹੈ, ਯਾਦ ਰੱਖਿਓ। ਕਲਾਮ ਅੱਲਾ ਵੀ ਹੈ ਅਤੇ ਖਿਤਾਬ ਅੱਲਾ ਵੀ ਹੈ। ਫਿਰ ਮੈਂ ਖੁਦਾ ਦੀ ਜ਼ੁਬਾਨ ਵਿੱਚ ਦੱਸਾਂ ਤੁਹਾਨੂੰ ਜ਼ਹਰਾ ਦੇ ਬੂਹੇ ਦੀ ਗੱਲ। ਮੌਜੂ ਰੁਕ ਗਿਆ, ਇਹ ਜ਼ਰੂਰੀ ਹੋ ਗਿਆ। ਮੈਂ ਤੁਹਾਨੂੰ ਦੱਸਦਾ ਵਾਂ ਕਿ ਜਨਾਬ ਫਾਤਮਤ ਜ਼ਹਰਾ ਜਦੋਂ ਖਾਣਾ ਖਾਂਦੀਆਂ ਸਨ ਨਾ, ਹੀਰਿਆਂ ਵਾਲਾ ਚਮਚ ਹੁੰਦਾ ਸੀ, ਯਾਦ ਰੱਖਣਾ। ਇਹ ਨਾ ਸਮਝਣਾ ਕਿ ਚੱਕੀ ਦਾ ਪੌੜੀ ਸੀ ਹਰੇ ਲੈ ਕੇ ਗਈਆਂ। ਬਾਦਸ਼ਾਹ ਉਹਨਾਂ ਦੀ ਅੰਮਾ ਦੀ ਪਤਾ ਕੀ ਸ਼ਾਨ ਸੀ, ਜਿਹਦੇ ਘਰ ਜਨਾਬ ਫਾਤਮਾ ਤੋ ਜ਼ਹਰਾ ਨੇ ਜਿਹਦੀ ਕੁੱਖ 'ਚੋਂ ਤਸ਼ਰੀਫ ਲਿਆਏ ਨੇ, ਉਹਨਾਂ ਦਾ ਨਾਂ ਸੀ ਜਨਾਬ ਖੁਦਾਜਤੁਲ ਕੁਬਰਾ। ਉਹਨਾਂ ਦੀ ਅੰਮਾ 80,000 ਇੱਕ ਲੱਖ ਊਂਟ ਸੀ, ਜਿੱਥੇ ਬਿਜ਼ਨਸ ਸੀ ਪੂਰੇ ਅਰਬ ਦੇ ਵਿੱਚ, ਔਰ 500 ਉਹਨਾਂ ਨੇ ਗੁਲਾਮ ਰੱਖਿਆ ਸੀ ਰਾਤ ਦਾ ਖਾਣਾ ਖਿਲਾਉਣ ਵਾਸਤੇ ਮੱਕੇ ਦੇ ਲੋਕਾਂ ਨੂੰ, 10 ਲੱਖ। ਔਰ ਜਿਹੜਾ ਜ਼ਰੂਰਤਮੰਦ ਹੁੰਦਾ ਸੀ ਉਹਦੀ ਜ਼ਰੂਰਤ ਪੂਰੀ ਕਰਦੇ ਸਨ, ਮਲਕਾ ਨਹੀਂ ਸਨ, ਉਹਨਾਂ ਨੂੰ ਕਿਹਾ ਜਾਂਦਾ ਹੈ ਮਲੀਕਤੁਲ ਅਰਬ। ਜਿਹਨੂੰ ਤਖਤ ਦੀ ਲੋੜ ਹੋਵੇ ਨਾ, ਉਹਨੂੰ ਕਹਿੰਦੇ ਨੇ ਮਲਿਕਾ, ਅਤੇ ਤਖਤ ਨੂੰ ਜਿਹਦੀ ਲੋੜ ਪੈ ਜਾਂਦੀ ਨਾ, ਤਖਤ ਨੂੰ ਜਿਹਦੀ, ਉਹਨੂੰ ਕਹਿੰਦੇ ਨੇ ਮਲੀਕਤੁਲ ਅਰਬ। ਉਹ ਜਨਾਬੇ ਜ਼ਹਰਾ ਸਲਾਮੁੱਲਾ ਅਲੈਹਾ ਦੀ ਅੰਮਾ ਜਾਨ ਸਨ। ਸੁਣੋ, ਪਤਾ ਨਹੀਂ ਕਿੰਨੇ ਹਜ਼ਾਰ ਥਾਲ ਸਨ ਸੋਨਿਆਂ ਦੇ, ਕਿ ਸਭ ਤੋਂ ਅਮੀਰ ਤਰੀਨ ਸਨ। ਬਚਪਨ ਪਤਾ ਜਨਾਬ ਫਾਤਮਾ ਤੋ ਜ਼ਹਰਾ ਜਿਸ ਚਮਚ ਨਾਲ ਖਾਣਾ, ਹੀਰੇ ਲੱਗੇ ਹੁੰਦੇ ਸੀ ਉਸ ਚਮਚ, ਐਵੇਂ ਨਹੀਂ ਸਨ ਸਮਝਦਾ ਤੁਸੀਂ। ਹਾਂ, ਜੰਨਤ ਦੀ ਮਲਕਾ ਵੀ ਅੱਲਾ ਨੇ ਐਵੇਂ ਨਹੀਂ ਚੁਣ ਕੇ ਰੱਖਿਆ। ਉਹਨਾਂ ਦੀ ਅੰਮਾ ਦੀ ਗੱਲ ਕਰਨਾ, ਉਹਨਾਂ ਦੀ ਅੰਮਾ ਦੀ ਸ਼ਾਨ ਸੁਣੋ ਕਿ ਜ਼ਰੂਰਤਮੰਦਾਂ ਦੀ ਜ਼ਰੂਰਤ ਪੂਰੀ ਕਰਨੀ, ਭੁੱਖਿਆਂ ਨੂੰ ਖਾਣਾ ਦੇਣਾ। ਇੱਕ ਦਫ਼ਾ ਹਜ਼ੂਰ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, ਖੁਦਾਜਾ ਆਜ ਮੁਝਸੇ ਮੰਗਣਾ ਹੈ ਆਪਨੇ, ਆਜ ਮੰਗੋ ਮੁਝਸੇ। ਜਨਾਬ ਖੁਦਾਜਾ ਨੇ ਅਰਜ਼ ਕੀਤੀ ਕਿ ਤੁਹਾਨੂੰ ਪਤਾ ਮੈਂ ਮੰਗਣ ਵਾਲੀ ਖੁਦਾਜਾ ਨਹੀਂ, ਮੈਂ ਅਤਾ ਕਰਨ ਵਾਲੀ ਖੁਦਾਜਾ, ਮੈਨੂੰ ਮੰਗਣ ਦੀ ਆਦਤ ਨਹੀਂ ਹੈ। ਇਹ ਕਿਹਦੇ ਨਾਲ ਮੁਕਾਲਮਾ ਹੋ ਰਿਹਾ? ਤਾਜਦਾਰ ਕਾਇਨਾਤ ਸੱਲੱਲਾਹੁ ਅਲੈਹਿ ਵਸੱਲਮ ਫਰਮਾਨ ਅਰਜ਼ ਕਰਦੀਆਂ ਨੇ ਕਿ ਮੈਨੂੰ ਮੰਗਣ ਦੀ ਆਦਤ ਨਹੀਂ, ਮੈਂ ਤਾਂ ਦੇਣ ਵਾਲੀ ਹਾਂ, ਅਤਾ ਕਰਨ ਵਾਲੀ ਹਾਂ। ਆਪਨੇ ਫਰਮਾਇਆ ਨਹੀਂ, ਖੁਦਾਜਾ ਅੱਜ ਮੁਝਸੇ ਮੰਗਣਾ। ਫਿਰ ਉਹਨਾਂ ਨੇ ਅਰਜ਼ ਕੀਤੀ ਕਿ ਸਰਕਾਰ ਤੁਹਾਨੂੰ ਪਤਾ ਮੈਂ ਮੰਗਣ ਵਾਲੀ ਨਹੀਂ ਖੁਦਾਜਾ, ਮੈਂ ਅਤਾ ਕਰਨ ਵਾਲੀ। ਤੀਸਰੀ ਮਰਤਬਾ ਫਿਰ ਆਪਣੇ ਜਨਾਬ ਖੁਦਾਜਾ ਨੇ ਜਦੋਂ ਤੀਸਰੀ ਦਫ਼ਾ ਇਹ ਗੱਲ ਸੁਣੀ
ਅਰਜ਼ ਕੀਤਾ ਕਿ ਮੈਂ ਫਿਰ ਤੁਹਾਡੀ ਬੇਟੀ ਫਾਤਮਾ ਦੇ ਨਾਲ ਗੱਲ ਕਰ ਦੇਵਾਂਗੀ, ਤੁਸੀਂ ਪੁੱਛ ਲੈਣਾ। ਜਨਾਬੇ ਫਾਤਮਾ ਤੋਂ ਜ਼ਹਰਾ ਦੇ ਨਾਲ ਉਹ ਰਾਸ ਦੀ ਗੱਲ ਕੀਤੀ। ਸਰਕਾਰ ਨੇ ਪੁੱਛਿਆ ਸ਼ਾਮ ਨੂੰ, ਫਾਤਿਮਾ ਅੰਮਾ ਤੇਰੀ ਨੇ ਗੱਲ ਕੀਤੀ? ਆਖਿਆ ਬਾਬਾ ਕੀਤੀ ਗੱਲ। ਕੀ ਗੱਲ ਕੀਤੀ ਮੈਨੂੰ ਦੱਸਿਆ ਜਾਏ? ਜਨਾਬੇ ਫਾਤਿਮਾ ਤੋਂ ਜ਼ਹਰਾ ਅਰਜ਼ ਕਰਦੀਆਂ ਨੇ, ਬਾਬਾ ਅੰਮਾ ਬੋਲੀ ਥੀ ਤੇਰੇ ਬਾਬਾ ਨੇ ਮੁਝੇ ਕਹਾ ਤੀਨ ਦਫ਼ਾ, ਆਜ ਮੁਝਸੇ ਮਾਂਗੋ ਤੋ ਬੱਚਾ, ਮੈਨੇ ਕਹਾ ਕਿ ਮੈਂ ਮਾਂਗਨੇ ਵਾਲੀ ਨਹੀਂ ਹੂੰ, ਮੈਂ ਅਦਾ ਕਰਨੇ ਵਾਲੀ ਹੂੰ। ਜਬ ਤੀਸਰੀ ਮਰਤਬਾ ਕਹਾ ਤੋ ਅਬ ਬੱਚੇ ਫਿਰ ਮੈਂ ਬਤਾ ਦੂੰ ਕਿ ਮੈਂ ਇਤਨੀ ਅਮੀਰ ਥੀ, ਮਲਿਕਤੁਲ ਅਰਬ ਥੀ, ਮੈਨੇ ਸਭ ਕੁਛ ਤੇਰੇ ਬਾਬਾ ਕੇ ਨਾਮ ਪੇ ਬਾਂਟ ਦੀਆ, ਆਜ ਅਗਰ ਮੁਝੇ ਮੌਤ ਆ ਜਾਏ ਤੋ ਮੇਰੇ ਪਾਸ ਕਫਨ ਨਹੀਂ ਹੈ, ਤੋ ਆਪਣੇ ਬਾਬਾ ਸੇ ਕਹਿ ਦੇਣਾ ਯੇ ਕਮਰੀ ਫਿਰ ਕਫਨ ਕੇ ਲੀਏ ਮੁਝੇ ਦੇ ਦੇ। ਅੱਲਾਹ ਤਾਲਾ ਨੇ ਕਹਾ ਕਿ ਜਬਰੀਲ ਫੌਰੀ ਜਾ, ਮੇਰੀ ਤਰਫ ਸੇ ਖੁਦਾਜਤੁਲ ਕੁਬਰਾ ਪੇ ਦਰੂਦ ਸਲਾਮ ਹੈ ਮੇਰਾ, ਔਰ ਮੇਰੇ ਨਬੀ ਸੇ ਜਾ ਕੇ ਯੇ ਮੇਰੀ ਬਾਤ ਕਹਿ ਦੋ, ਮੇਰਾ ਪੈਗਾਮ ਦੇ ਦੋ ਕਿ ਯੇ ਚਾਦਰ ਆਪਨੇ ਨਹੀਂ ਦੇਣੀ ਹੈ, ਕਮਰੀ ਆਪਨੇ ਨਹੀਂ ਦੇਣੀ ਹੈ, ਚਾਦਰ ਮੈਨੇ ਦੇਣੀ ਹੈ। ਦੱਸੋ ਬਈ ਜਿਹਦੀ ਅੰਮਾ ਦਾ ਇਹ ਆਲਮ ਹੈ ਉਹਦੀ ਸ਼ਹਿਜ਼ਾਦੀ ਦਾ ਕੀ ਆਲਮ ਹੈ? ਸ਼ਹਿਜ਼ਾਦੀ ਦੀ ਗੱਲ ਸੁਣ, ਕੁਰਾਨ ਦੀ ਬੋਲੀ ਵਿੱਚ ਮੈਂ ਦੱਸਣੀ ਚਾਹਾਂਗਾ ਕਿ ਜਨਾਬੇ ਫਾਤਮਾ ਤੋਂ ਜ਼ਹਰਾ, ਜਨਾਬੇ ਮੌਲਾ ਅਲੀ ਮਿਹਨਤ ਕਰਕੇ ਆਏ, ਦਿਹਾੜੀ ਕਰਕੇ ਆਏ, ਰੋਜ਼ਾ ਖੋਲ੍ਹਣ ਦਾ ਵਕਤ ਅਤੇ ਰੋਟੀ ਮਸਾ ਸਿਰਫ ਇੱਕ ਇੱਕ ਰੋਟੀ ਹਿੱਸੇ 'ਚ ਆਈ। ਤੁਹਾਨੂੰ ਪਤਾ ਖਜੂਰਾਂ ਉਦੋਂ ਮਿਲਦੀਆਂ ਸਨ, ਉਹ ਦੇਖ ਕੇ ਅਤੇ ਆਟਾ ਮਿਲਣਾ, ਉਹਦੀ ਰੋਟੀ ਪਕਾਈ ਰੋਜ਼ਾ ਖੋਲ੍ਹਣ ਵਾਸਤੇ, ਰੋਟੀ ਪਕਾਈ ਰੋਜ਼ਾ ਖੋਲ੍ਹਣ ਵਾਸਤੇ। ਅਤੇ ਬਾਹਰ ਮੰਗਣ ਵਾਲਾ ਆ ਗਿਆ, ਮੰਗਣ ਵਾਲੇ ਨੇ ਆਖਿਆ ਮੈਂ ਮਸਕੀਨ ਹਾਂ ਜੀ, ਖਾਣਾ ਮੈਂ, ਰੋਜ਼ਾ ਖੋਲ੍ਹਣਾ। ਅਤੇ ਜਨਾਬੇ ਮੌਲਾ ਅਲੀ ਨੇ ਕਿਹਾ ਹਾਂ ਜ਼ਰੂਰ। ਉਹ ਜਿਹੜੀ ਆਪਣੀ ਰੋਟੀ ਖੋਲ੍ਹਣ ਵਾਸਤੇ ਰੱਖੀ ਸੀ ਨਾ, ਸਿਰਫ ਆਪਣੇ ਜੋਗੇ, ਉਹ ਦਿੱਤੀ ਤੀ। ਜਨਾਬੇ ਜ਼ਹਰਾ ਕਹਿਣ ਲੱਗੀ ਹੈ ਤੁਸੀਂ ਆਪਣੀ ਇਕੱਲੀ ਨਾ ਨਾ ਦੇਵੋ, ਮੇਰੀ ਵੀ ਨਾਲ ਹੀ ਦੇ ਦੇ। ਉਹ ਵੀ ਦੇ ਦਿੱਤੀ, ਲਓ ਜੀ ਉਹ ਚਲਾ ਗਿਆ ਰੋਟੀ ਲੈ ਕੇ। ਦੂਜੇ ਦਿਨ ਫਿਰ ਉਸੇ ਆਪੋ ਲੂਣ ਨਾਲ ਨਮਕ ਨਾਲ ਰੋਜ਼ਾ ਖੋਲਿਆ, ਪਾਣੀ ਛਾਣੀ ਪੀਤਾ। ਦੂਸਰੇ ਦਿਨ ਫਿਰ ਉਸੇ ਵਕਤ ਹੀ ਇਫਤਾਰੀ ਦੇ ਵਕਤ ਆ ਗਿਆ, ਮੰਗਣ ਵਾਲਾ, ਆਵਾਜ਼ ਆਈ ਬਾਹਰ, ਦੋ ਮਿੰਟ ਪਹਿਲੇ, ਕਿੰਨੇ ਮਿੰਟ? ਅਕਲ ਲੰਘਿਆ ਜੀ, ਸਰਕਾਰ ਇਹ ਸਰਕਾਰ ਅਹਿਲੇ ਬੈਤ ਦਾ ਬੂਹਾ ਹੈ ਅਤੇ ਮੈਂ ਯਤੀਮ ਹਾਂ ਅਤੇ ਭੁੱਖਾ, ਮੈਂ ਰੋਜ਼ਾ ਖੋਲ੍ਹਣਾ। ਲਓ ਜੀ ਦੋਵਾਂ ਹਸਤੀਆਂ ਨੇ ਫਿਰ ਆਪਣੀ ਰੋਟੀ ਦਿੱਤੀ ਅਤੇ ਨਮਕ ਨਾਲ ਰੋਜ਼ਾ ਖੋਲ੍ਹ। ਤੀਸਰੇ ਦਿਨ ਫਿਰ ਇਸੇ ਤਰ੍ਹਾਂ ਹੀ ਰੋਜ਼ਾ ਇਫਤਾਰੀ ਦੇ ਵਕਤ ਬਾਹਰ ਮੰਗਣ ਵਾਲਾ ਆਇਆ, ਉਹਨੇ ਸਦਾ ਦਿੱਤੀ ਕਿ ਜੀ ਮੈਂ ਕੈਦੀ ਹਾਂ ਔਰ ਮੈਂ ਭੁੱਖਾ ਹੈਗਾ, ਰੋਜ਼ਾ ਖੋਲ੍ਹਣਾ। ਤੀਸਰੇ ਦਿਨ ਦਿੱਤੀ ਰੋਟੀ ਅਤੇ ਬਾਹਰੋਂ ਕੈਦੀ ਨੇ ਆਖਿਆ ਜੀ ਤੁਹਾਡਾ ਭਲਾ ਹੋ ਜਾਏ ਜੀ, ਤੁਹਾਡਾ ਜਨਾਬ ਸ਼ੁਕਰੀਆ ਬੜਾ। ਸ਼ੁਕਰੀਆ ਕਰਦਾ ਫਿਰੇ ਜਨਾਬੇ ਫਾਤਮਾ ਤੋਂ ਜ਼ਹਰਾ ਦੇ ਕੰਨ 'ਚ ਆਵਾਜ਼ ਪੈ ਗਈ, ਫਰਮਾਇਆ ਫਿਜ਼ਾ ਜਾਓ ਉਸਕੋ ਬੋਲੋ ਜਾ ਕੇ ਇਹ ਸ਼ੁਕਰੀਆ ਕਿਉਂ ਕਿਹਾ ਇਸਨੇ? ਮਾਈ ਫਿਜ਼ਾ ਨੇ ਕਿਹਾ ਕਿ ਸਰਕਾਰ ਇਸ ਵਾਸਤੇ ਕਿ ਜਿਹਨੂੰ ਦਿੱਤਾ ਜਾਏ ਸ਼ੁਕਰੀਆ ਕਰਦੇ ਨੇ ਲੋਕ, ਅਤੇ ਉਹ ਰਜ਼ਮਾਨੇ ਦੀ ਇੱਕ ਰਿਵਾਜ਼ ਆ। ਉਹਨਾਂ ਕਹੇ ਜਾ ਦੌੜ ਕੇ ਇਸਕੋ ਬੋਲੋ ਸ਼ੁਕਰੀਆ ਮਤ ਕਹੇ, ਇਹਨੂੰ ਆਖ ਜਾ ਕੇ ਸ਼ੁਕਰੀਆ ਨਾ ਕਵੇ, ਆਪਣਾ ਸ਼ੁਕਰੀਆ ਕੋਲ ਰੱਖੇ, ਉਹਨੂੰ ਕਹੇ ਵਾਪਸ ਲਵੇ ਆਪਣਾ, ਉਹਦੇ ਮੂੰਹ ਚੋਂ ਕਹਿਲਵਾ ਮੈਨੂੰ ਕਿਉਂ ਸ਼ੁਕਰੀਆ ਵਾਸਤੇ ਉਹਨੇ ਕਿਹਾ, ਉਹਨੂੰ ਕਹਿ। ਉਹਨੂੰ ਰੋਕਿਆ ਕੈਦੀ ਨੂੰ ਕਿ ਬਈ ਆਪਣਾ ਸ਼ੁਕਰੀਆ ਵਾਪਸ ਲੈ ਲੈ। ਉਹ ਵੀ ਬੜਾ ਹੈਰਾਨ ਕਿ ਇਹ ਨਵੀਂ ਗੱਲ ਹੀ ਸੁਣੀ ਹੈ, ਬਈ ਸ਼ੁਕਰੀਆ ਵਾਪਸ ਲੈ। ਉਹਨੇ ਕਿਹਾ ਜੀ ਅੱਛਾ ਮੈਂ ਸ਼ੁਕਰੀਆ ਵਾਪਸ ਲੈਂਦਾ ਜੀ, ਚਲਾ ਗਿਆ। ਜਨਾਬ ਫਿਜ਼ਾ ਆਪਦੀ
ਗੁਲਾਮ ਕਨੀਜ਼ ਸਨ, ਉਹਨਾਂ ਨੇ ਅਰਜ਼ ਕੀਤੀ, ਹਜ਼ੂਰ ਜਿਹਨੂੰ ਦਿੱਤਾ ਜਾਏ ਉਹ ਸ਼ੁਕਰੀਆ ਕਰਦਾ, ਇਹ ਆਪਨੇ ਕੀ ਕੀਤਾ ਕਿ ਸ਼ੁਕਰੀਆ ਵਾਪਸ ਲਵੇ? ਜਨਾਬ ਜ਼ਹਰਾ ਨੇ ਕਿਹਾ, ਫਿਜ਼ਾ ਵੋ ਰੋਟੀ ਉਸਕੋ ਨਹੀਂ ਦੀ ਮੈਨੇ ਵੋ ਸ਼ੁਕਰੀਆ ਕਰੇ ਮੇਰਾ, ਮੈਨੇ ਰੋਟੀ ਉਸਕੋ ਦੀ, ਵੋ ਮੇਰੇ ਸੇ ਬਾਤ ਕਰੇ ਸ਼ੁਕਰੀਏ ਕੀ, ਵੋ ਕਿਉਂ ਕਰ ਰਿਹਾ ਸ਼ੁਕਰੀਆ ਮੇਰੇ ਸਾਹਿਬ? ਅੱਲਾਹ ਤਾਲਾ ਨੇ ਕੁਰਾਨ ਚ ਇਸ ਗੱਲ ਨੂੰ ਲੈਂਦਾ, ਵੋ ਯੁਤਈਮੂਨ ਤਾਮਾ ਅਲਾ ਹੁਬਿਹੀ ਮਿਸਕੀਨਮ ਵ ਯਤੀਮਮ ਵ ਅਸੀਰਾ, ਮੇਰੇ ਨਬੀ ਕਾ ਖਾਨ ਵਾਦਾ ਕੈਸਾ ਹੈ, ਅਹਲੇ ਬੈਤ ਯੇ ਮਿਸਕੀਨੋ ਕੋ ਖਾਨਾ ਦੇਤਾ ਹੈ, ਯਤੀਮੋ ਕੋ ਖਾਨਾ ਮੇਰੇ ਨਾਮ ਪੇ ਦੇਤਾ ਹੈ, ਕੈਦੀਓ ਕੋ ਮੇਰੇ ਨਾਮ ਪਰ ਦੇਤਾ ਹੈ, ਲਾ ਨੁਰੀਦ ਮਿਨਕੁਮ ਜਜ਼ਾਉਂ ਵਲਾ ਸ਼ਕੂਰਾ, ਉਸਕਾ ਬਦਲਾ ਵੀ ਨਹੀਂ ਲੇਤਾ, ਯੇ ਕੈਸਾ ਖਾਨ ਵਾਦਾ ਹੈ, ਯੇ ਕੈਸਾ ਖਾਨਦਾਨ ਹੈ, ਯੇ ਕੈਸੀ ਜ਼ਹਰਾ ਹੈ, ਯੇ ਕੈਸਾ ਖਾਨ ਵਾਦਾ ਹੈ, ਯੇ ਕੈਸੇ